Canada alleges extortion, homicide and violent acts by New Delhi following mutual expulsion of diplomats. ਕਿਵੇਂ ਜਾਣਕਾਰੀ ਲਈ ਜਾਂਦੀ ਹੈ, ਫਿਰ ਕਿਵੇਂ ਉਹਨਾਂ ਬਿਜ਼ਨੈਸਿਸ ਨੂੰ ਥ੍ਰੈਟਨ ਕਰਕੇ ਪੈਸੇ ਕਢਾਏ ਗਏ ਔਰ ਕਿਵੇਂ ਫਿਰ ਈਵਨ ਮਰਡਰ ਔਰ ਦੂਸਰੇ ਕੀਤੇ ਗਏ ਔਰ 6 ਜਿਹੜੇ ਇੰਡੀਅਨ ਡਿਪਲੋਮੈਟ ਨੇ ਕੈਨੇਡਾ ਨੇ ਕੱਢੇ ਨੇ। The nature of alleged violence caused by agents of the Indian government was ongoing. कि ਉਹਦੇ 'ਚ ਇਹਦੇ ਬਾਵਜੂਦ ਕਿ ਹਰਦੀਪ ਸਿੰਘ ਨਿੱਜਰ ਮਾਮਲੇ 'ਚ ਐਕਸਪੋਜ਼ ਹੋਏ ਪਰ ਇਹ ਲਗਾਤਾਰ ਚੱਲ ਰਹੀ ਸੀ। Mr. Trudeau said that India's response had been to deny, to obfuscate and attack me personally and the integrity of the government of Canada and its officials and its police agencies ever since he made his allegations about Indian involvement. Amit Shah authorized attacks in Canada. Washington Post cites Canadian officials as alleging. India denies Canada's accusations linking Indian diplomats to organized crime gangs. ਸਿੱਖਾਂ ਦੀਆਂ ਵੋਟਾਂ ਲੈਣ ਲਈ ਜਸਟਿਨ ਟਰੂਡੋ ਇਸ ਏਜੰਡੇ ਨੂੰ ਅੱਗੇ ਤੋਰ ਰਿਹਾ ਔਰ ਉਸ ਦੀ ਇਹ ਕੰਟੀਨਿਊਟੀ ਹੈ। ਜਦੋਂ ਸਿੰਗਾਪੁਰ ਗੁਪਤ ਮੀਟਿੰਗ ਇਹਨਾਂ ਦੀ ਹੋਈ ਔਰ ਲਾਰੈਂਸ ਬਿਸ਼ਨੋਈ ਦਾ ਨਾਂ ਆਇਆ, ਉਹਨੇ ਪਹਿਲਾਂ ਤਾਂ ਡਿਨਾਈ ਕੀਤਾ ਅਜੀਤ ਡੋਵਲ ਨੇ, ਕੌਣ ਕੀ? ਉਹਨੇ ਕਿਹਾ ਅੱਛਾ ਹਾਂ ਉਹ ਬਹੁਤ ਕੈਪੇਬਲ ਹੈ, ਭਾਵੇਂ ਉਹ ਜੇਲ੍ਹ 'ਚ ਬੈਠਾ ਉਹ ਦੁਨੀਆ 'ਚ ਕਿਤੇ ਵੀ ਵਾਇਲੈਂਸ ਕਰ ਸਕਦਾ। ਸੋ ਉਹਨਾਂ ਨੇ ਸਿੱਧੇ ਤੌਰ 'ਤੇ ਕਬੂਲਿਆ ਔਰ ਬੈਠਾ ਕਿਹੜੀ ਜੇਲ੍ਹ 'ਚ ਹੈ? ਸਾਬਰਮਤੀ ਗੁਜਰਾਤ ਦੇ ਵਿੱਚ। ਹੁਣ ਕੋਈ ਭੁਲੇਖਾ ਨਹੀਂ ਰਿਹਾ ਵੀ ਜਿਹੜੇ ਸੀ ਜੀ ਗੈਂਗਸਟਰ ਜੀ ਸਾਡੇ ਮੁੰਡੇ ਗੈਂਗਸਟਰ ਬਣ ਗਏ ਜੀ, ਉਹਨੂੰ ਹਰਦੀਪ ਨਿੱਜਰ ਨੂੰ ਮਾਰਨ ਵਾਲੇ ਪੰਜਾਂ 'ਚੋਂ ਵੀ ਸਾਰੇ ਆਪਣੇ ਹੀ ਨੇ ਜੀ ਮੁੰਡੇ। ਹੁਣ ਇਹ ਸਾਹਮਣੇ ਆਇਆ ਕਿ ਭਾਈ ਕਿਵੇਂ ਅਮਿਤ ਸ਼ਾਹ ਔਰ ਅਜੀਤ ਡੋਵਲ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਇਹਨਾਂ ਸਾਰੇ ਕਰਿੰਦਿਆਂ ਦੇ ਰਾਹੀਂ ਇਸ ਵਾਇਲੈਂਸ ਔਰ ਈਵਨ ਫਰੋਤੀਆਂ ਦਾ ਜ਼ਿਕਰ ਵੀ ਵੱਡੇ ਪੈਮਾਨੇ 'ਤੇ ਆਇਆ। ਦਰਸ਼ਕੋ ਬ੍ਰੇਕ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵਿਊਅਰਸ ਦੂਸਰੇ ਸੈਗਮੈਂਟ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਉਸ ਦੇ ਵਿੱਚ ਆਪਾਂ ਜਿਹੜੇ ਆ ਕੈਨੇਡਾ ਦੇ ਹਵਾਲੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਕਿ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਇੱਕ ਵਾਰ ਫਿਰ ਭਾਰਤ ਦੀ ਗੁੰਡਾ ਸਰਕਾਰ ਨੂੰ ਚੁਰਾਹੇ ਵਿੱਚ ਨੰਗਿਆ ਕੀਤਾ ਹੈ ਔਰ ਪ੍ਰਧਾਨ ਮੰਤਰੀ ਟਰੂਡੋ ਨੇ ਭਾਰਤੀ ਡਿਪਲੋਮੈਟਾਂ ਅਤੇ ਗੁੰਡਾ ਗੈਂਗਾਂ ਦਾ ਸੱਚ ਜ਼ਾਹਿਰ ਕੀਤਾ ਕਿ ਕਿਵੇਂ ਭਾਰਤੀ ਡਿਪਲੋਮੈਟਾਂ ਨੇ ਬਿਸ਼ਨੋਈ ਗੈਂਗ ਰਾਹੀਂ ਖਾਲਿਸਤਾਨੀ ਐਕਟਿਵਿਸਟ ਦੇ ਜਿਹੜੇ ਕਤਲ ਕਰਵਾਏ ਅਤੇ ਫਰੋਤੀਆਂ ਆਦਿ ਲਈ ਕੈਨੇਡੀਅਨ ਜਿਹੜੇ ਲਾਅ ਦੀਆਂ ਧੱਜੀਆਂ ਉਡਾਈਆਂ ਨੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ ਸੁਣਨ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਰਾਜ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ ਪਿਛਲੇ ਕੱਲ ਕੈਨੇਡਾ ਦਾ ਥੈਂਕਸਗਿਵਿੰਗ ਡੇ ਸੀ ਔਰ ਥੈਂਕਸਗਿਵਿੰਗ ਡੇ 'ਤੇ ਸੱਚਮੁੱਚ ਜਸਟਿਨ ਟਰੂਡੋ ਨੇ ਉਹ ਗਿਫਟ ਦਿੱਤੀ ਹੈ ਜਿਹੜੀ ਸੱਚਮੁੱਚ ਇਨਸਾਨੀਅਤ ਨੂੰ ਸੇਵ ਕਰਨ ਦੇ ਲਈ ਬੜੀ ਜ਼ਰੂਰੀ ਹੈ। ਕਿਉਂਕਿ ਜਿਹੜੇ ਗੁੰਡੇ ਹੁੰਦੇ ਨੇ, ਗੁੰਡਾ ਇੰਡੀਵਿਜੂਅਲ ਹੋਏ ਕਿਸੇ ਮੁਹੱਲੇ ਦਾ ਔਰ ਜੇ ਕੋਈ ਸਟੇਟ ਗੁੰਡਾਗਰਦੀ 'ਤੇ ਉਤਰ ਆਏ ਔਰ ਇਹੀ ਨਹੀਂ ਕਿ ਆਪਣੀ ਜੂਰਿਸਡਿਕਸ਼ਨ ਦੇ ਵਿੱਚ ਉਹ ਗੁੰਡਾਗਰਦੀ ਦੇ ਨਾਲ ਸ਼ਰੀਫ ਲੋਕਾਂ ਨੂੰ ਜਿਹੜਾ ਹੈ ਉਹ ਬੇਜ਼ੁਬਾਨੇ ਕਰਨ ਤੱਕ ਚਲੀ ਜਾਏ ਜਾਂ ਉਹਨਾਂ ਦੇ ਉੱਤੇ ਜ਼ੁਲਮ ਕਰੇ, ਲੁੱਟੇ, ਉਹਨਾਂ ਦੀ ਜਿਹੜੀ ਹੈ ਉਹ ਉਹਨਾਂ ਦੇ ਰਾਖੇ ਹੋਣ ਦੀ ਥਾਂ ਉਹਨਾਂ ਦੇ ਹੱਕਾਂ 'ਤੇ ਡਾਕਾ ਮਾਰੇ। ਪਰ ਉਸ ਗੁੰਡਾ ਸਟੇਟ ਦਾ ਹੌਸਲਾ ਇੰਨਾ ਵੱਧ ਜਾਏ ਕਿ ਉਹ 13,000 ਕਿਲੋਮੀਟਰ ਦੂਰ ਆ ਕੇ ਵੀ ਜਿਹੜਾ ਆਪਣੇ ਉਹਨਾਂ ਹੀ ਗੁੰਡਾ ਐਲੀਮੈਂਟਸ ਨੂੰ ਉੱਥੋਂ ਤੱਕ ਪਹੁੰਚਾਏ, ਉਹਨਾਂ ਦੇ ਨਾਲ ਫਿਰ ਰਾਬਤਾ ਜਾਂ ਉਹਨਾਂ ਨੂੰ ਪ੍ਰੋਮਪਟ ਕਰਕੇ ਪਹੁੰਚਾਉਣ ਤੋਂ ਬਾਅਦ ਉਹਨਾਂ ਤੋਂ ਉਹਨਾਂ ਮੁਲਕਾਂ ਦੇ ਸ਼ਹਿਰੀਆਂ ਦਾ ਕਤਲ ਕਰਵਾਏ ਜਿਹੜੇ ਭਾਰਤੀ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਦੇ ਨੇ। ਕੈਨੇਡਾ ਦੇ ਕਾਂਟੈਕਟ ਜ਼ਾਹਰ ਹੈ ਖਾਲਿਸਤਾਨੀ ਜਿਹੜੇ ਨੇ ਉਹਨਾਂ ਦਾ ਜ਼ਿਕਰ ਹੈ। ਫਿਰ ਇਹੀ ਨਹੀਂ, ਉਹਨਾਂ ਗੁੰਡਿਆਂ ਤੋਂ ਜਿਹੜੇ ਈਵਨ ਕਾਮਨ ਸਿੱਖ ਨੇ ਜਿਹੜੇ ਮਾੜੀ ਮੋਟੀ ਕਮਾਈ ਕਰਕੇ ਮਿਹਨਤ ਕਰਕੇ ਜਿਨ੍ਹਾਂ ਨੇ ਆਪਣੀਆਂ ਬਿਜ਼ਨਸਿਸ ਔਰ ਦੂਸਰਾ ਐਸਟੈਬਲਿਸ਼ ਕੀਤਾ ਹੈ, ਉਹਨਾਂ ਤੋਂ ਐਕਸਟੋਰਸ਼ਨ, ਲੁੱਟਮਾਰ ਔਰ ਉਹਨਾਂ ਨੂੰ ਜਿਹੜਾ ਹੈ ਉਹ ਧਮਕਾਇਆ ਜਾਏ। ਔਰ ਜਿਹੜੇ ਡਿਪਲੋਮੈਟ ਜਿਹੜੇ ਕਿ ਡਿਪਲੋਮੈਟਿਕ ਕਮਿਊਨਿਟੀ ਜਿਨ੍ਹਾਂ ਨੂੰ ਮਿਲਦੀ ਹੈ ਇਸ ਦੇ ਲਈ ਕਿ ਉਹ ਆਪਣੇ ਮੁਲਕ ਦਾ ਕੇਸ ਰਿਪਰੈਜ਼ੈਂਟ ਕਰਦੇ ਨੇ ਜਾਂ ਵੀਜ਼ੇ, ਪਾਸਪੋਰਟ ਦੂਸਰੇ ਨੂੰ ਫੈਸਿਲੀਟੇਟ ਕਰਦੇ ਨੇ, ਪਰ ਉਹਨਾਂ ਦਾ ਕੋਈ ਜਿਹੜਾ ਉਹ ਰਾਈਟ ਨਹੀਂ ਹੁੰਦਾ ਕਿ ਉਹ ਜਿਸ ਮੁਲਕ ਦੇ ਵਿੱਚ ਉਹ ਸਫੀਰ ਬਣ ਕੇ ਆਏ ਨੇ ਉਹਨਾਂ ਦੇ ਸ਼ਹਿਰੀਆਂ ਦੇ ਹੱਕਾਂ ਦੇ, ਸ਼ਹਿਰੀਆਂ ਦੇ ਮਾਮਲਿਆਂ ਦੇ ਵਿੱਚ ਕੋਈ ਦਖਲ ਅੰਦਾਜ਼ੀ ਕਰਨ। ਪਰ ਉਹ ਸਫੀਰ ਜਿਹੜੇ ਨੇ ਉਹ ਗੁੰਡਿਆਂ ਵਾਲੇ ਜਿਹੜੇ ਨੇ ਉਹ ਸਾਰੇ ਐਕਟ ਕਰਨ, ਉਹ ਡਾਟਾ ਇਕੱਠਾ ਕਰਨ ਉਹਨਾਂ ਸ਼ਹਿਰੀਆਂ ਦਾ,
ਉਸ ਨੂੰ ਫਿਰ ਦਿੱਲੀ ਪਹੁੰਚਾਉਣ ਅਜੀਤ ਡੋਵਾਲ ਔਰ ਅਮਿਤ ਸ਼ਾਹ ਵਰਗੇ ਗੁੰਡਿਆਂ ਦੇ ਕੋਲ, ਉਹਨਾਂ ਰਾਹੀਂ ਫਿਰ ਜਿਹੜਾ ਉਹਨਾਂ ਨੂੰ ਹੀ ਫਰੌਤੀਆਂ ਦਾ ਔਰ ਮਰਡਰ ਦਾ ਸ਼ਿਕਾਰ ਬਣਾਇਆ ਜਾਏ। ਔਰ ਇਸ ਸਾਰੇ ਦੇ ਬਾਵਜੂਦ, ਰੰਗੇ ਹੱਥੀਂ ਫੜੇ ਜਾਣ ਦੇ ਬਾਵਜੂਦ, ਜਦੋਂ ਹਰਦੀਪ ਸਿੰਘ ਨਿੱਜਰ ਦਾ ਮਰਡਰ 18 ਜੂਨ ਨੂੰ ਹੁੰਦਾ ਹੈ ਔਰ 18 ਸਤੰਬਰ ਨੂੰ ਜਿਹੜਾ ਉਹ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਕੈਨੇਡੀਅਨ ਪਾਰਲੀਮੈਂਟ 'ਚ ਇਸ ਦਾ ਇੰਕਸ਼ਾਫ ਕਰਦੇ ਨੇ, ਬਜਾਏ ਕਿ ਇਨਵੈਸਟੀਗੇਸ਼ਨ 'ਚ ਕੋਆਪਰੇਸ਼ਨ ਕਰਨ ਦੇ, ਉਹ ਬਿਲਕੁਲ ਗੁੰਡਿਆਂ ਵਾਂਗ ਇਹ ਕਹਿਣ ਕਿ ਜੀ ਇਹ ਬਿਲਕੁਲ ਇਹ ਤਾਂ ਪੋਲੀਟੀਕਲ ਹੈ, ਇਹ ਤਾਂ ਵੋਟਾਂ ਲਈ ਹੈ। ਔਰ ਈਵਨ ਹੁਣ ਜਿਹੜਾ ਵਾਸ਼ਿੰਗਟਨ ਪੋਸਟ ਨੇ ਇੰਕਸ਼ਾਫ ਕੀਤਾ ਕਿ ਜਸਟ ਇੱਕ ਹਫ਼ਤਾ ਪਹਿਲਾਂ ਕੈਨੇਡਾ ਦੇ ਹਾਇਰ ਅਪਸ ਆਫੀਸ਼ੀਅਲਸ, ਉਹਨਾਂ ਦੀ RCMP, ਉਹਨਾਂ ਦੇ ਫੋਰਨ ਅਫੇਅਰਸ, ਉਹਨਾਂ ਦੇ ਇਨਵੈਸਟੀਗੇਟਿਵ 5 ਘੰਟੇ ਉਹਨਾਂ ਨੇ ਅਜੀਤ ਡੋਵਲ ਦੇ ਨਾਲ ਸਿੰਗਾਪੁਰ ਦੇ ਵਿੱਚ ਵੀ ਗੁਪਤ ਮੀਟਿੰਗ ਕੀਤੀ ਔਰ ਉਹਨਾਂ ਨੂੰ ਕਿਹਾ, ਉਹਨਾਂ ਦੇ ਸਾਹਮਣੇ ਸਬੂਤ ਰੱਖੇ ਕਿ ਆਹ ਸਰ, ਉਹਨੇ ਕਿਹਾ ਜੀ ਅਸੀਂ ਦੇਖਣਾ ਹੀ ਨਹੀਂ ਚਾਹੁੰਦੇ, ਅਸੀਂ ਮੰਨਦੇ ਹੀ ਨਹੀਂ, ਕੋਈ ਜੋ ਵੀ ਹੈ ਜੋ ਮਰਜ਼ੀ ਕਰ ਲਓ, ਅਸੀਂ ਬਿਲਕੁਲ ਨਹੀਂ ਮੰਨਾਂਗੇ। ਹੁਣ ਜਦੋਂ ਇਸ ਲੈਵਲ ਤੱਕ ਗੱਲ ਚਲੀ ਜਾਏ ਤਾਂ ਮੈਂ ਸਮਝਦਾ ਵੀ ਅਸੀਂ ਮੁਬਾਰਕਬਾਦ ਵੀ ਦਿੰਦੇ ਹਾਂ ਜਸਟਿਨ ਟਰੂਡੋ ਨੂੰ ਔਰ ਉਹਨਾਂ ਦੀ ਜਿਹੜੀ ਇਨਵੈਸਟੀਗੇਟਿਵ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ RCMP, ਜਿਨ੍ਹਾਂ ਨੇ ਕੱਲ੍ਹ ਪਹਿਲਾਂ RCMP ਦੇ ਚੀਫ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਬਰੀਫ ਕੀਤਾ, ਫਿਰ ਜਸਟਿਨ ਟਰੂਡੋ ਨੇ ਇਹ ਕਹਿ ਕੇ ਕਿ ਭਾਈ ਕਿਵੇਂ ਭਾਰਤੀ ਡਿਪਲੋਮੈਟ, ਜਿਨ੍ਹਾਂ ਦੇ ਵਿੱਚ ਸਭ ਤੋਂ ਹਾਈਐਸਟ, ਜਿਹਨੂੰ ਇੱਥੇ ਅਸੀਂ ਐਂਬੈਸਡਰ ਕਹਿੰਦੇ ਹਾਂ, ਕਾਮਨਵੈਲਥ ਕੰਟਰੀਜ਼ ਦੇ ਵਿੱਚ ਹਾਈ ਕਮਿਸ਼ਨਰ ਕਿਹਾ ਜਾਂਦਾ, ਹਾਈ ਕਮਿਸ਼ਨਰ ਵਰਮਾ ਵੀ ਇਨਵੋਲਵ ਹੈ ਔਰ ਉਹਨਾਂ ਦੇ ਦੂਸਰੇ 7 ਹੋਰ ਜਿਹਦੇ ਵਿੱਚ ਉਹਨਾਂ ਦੇ ਆਟਵਾ ਤੋਂ, ਕੌਂਸੂਲੇਟ ਤੋਂ, ਟੋਰਾਂਟੋ ਤੋਂ, ਵੈਨਕੂਵਰ ਤੋਂ, ਔਰ ਫਾਈਨਲੀ ਜਦੋਂ ਉਹਨਾਂ ਨੇ ਇੰਡੀਆ ਨੇ ਬਿਲਕੁਲ ਕੋਆਪਰੇਟ ਕਰਨ ਤੋਂ ਨਾ ਕੀਤੀ, ਕਿਉਂਕਿ ਇਹ 6-7 ਬੰਦਿਆਂ ਨੂੰ ਉਹਨਾਂ ਨੇ ਕਿਹਾ ਕਿ ਇਹ ਪਰਸਨਸ ਆਫ ਇੰਟਰਸਟ, ਉਹਨਾਂ ਦੇ ਕੋਲ ਸਬੂਤ ਨੇ ਕਿ ਵੀ ਇਹਨਾਂ ਨੇ ਹੀ ਮਾਸਟਰਮਾਈਂਡ ਕੀਤਾ। ਔਰ ਹੁਣ ਤੱਕ ਤਾਂ ਅਸੀਂ ਹਰਦੀਪ ਸਿੰਘ ਨਿੱਜਰ ਦੀ ਗੱਲ ਕਰਦੇ ਸੀ, ਹਾਲਾਂਕਿ ਵਿਨੀਪੈਗ ਦੇ ਵੀ ਜਿਹੜਾ ਦੂਸਰਾ ਸਰਦੂਲ ਸਿੰਘ ਦਾ ਕਤਲ ਹੋਇਆ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਬਾਰੇ ਲਗਾਤਾਰ ਕਹਿੰਦਾ ਰਿਹਾ, ਅਸੀਂ ਵੀ ਇਸ ਦੇ ਉੱਤੇ ਸੈਗਮੈਂਟ ਕੀਤਾ ਸੀ, ਲੇਕਿਨ ਉਹ ਕੋਈ ਬਹੁਤਾ ਰਡਾਰ ਦੇ ਉੱਤੇ ਨਹੀਂ ਸੀ। ਪਰ ਹੁਣ ਇਹ ਸਾਹਮਣੇ ਆਇਆ ਕਿ ਵੀ ਈਵਨ ਹਰਦੀਪ ਸਿੰਘ ਨਿੱਜਰ ਦੇ ਮਰਡਰ ਤੋਂ ਬਾਅਦ ਦੂਸਰਾ ਮਰਡਰ ਜਿਹੜਾ ਸਰਦੂਲ ਸਿੰਘ ਦਾ ਕੀਤਾ ਗਿਆ, ਫਿਰ ਜਿਹੜੀਆਂ ਵੈਨਕੂਵਰ ਦੇ ਵਿੱਚ ਘਰ ਦੇ ਬਾਹਰ 25-30 ਗੋਲੀਆਂ ਚਲਾਈਆਂ ਗਈਆਂ ਜਾਂ ਇੰਦਰਜੀਤ ਸਿੰਘ ਗੋਸਲ ਦੇ ਘਰ 'ਤੇ, ਇਹ ਸਾਰਾ ਹੋਇਆ। ਔਰ ਇਹਦੇ 'ਚ ਈਵਨ ਇਹ ਸਾਹਮਣੇ ਆਇਆ ਕਿ ਵੀ ਇਹ ਡਿਪਲੋਮੈਟ ਗੈਂਗ ਨੈਕਸਸ ਕਿਸ ਲੈਵਲ ਦੀ ਸੀ। ਅਮਰੀਕਾ ਦੀ ਵਾਸ਼ਿੰਗਟਨ ਪੋਸਟ ਨੇ ਇਹਦਾ ਅੱਗੋਂ ਭਾਂਡਾ ਫੋੜਿਆ ਕਿ ਲਾਰੈਂਸ ਬਿਸ਼ਨੋਈ ਗੈਂਗ ਜਿਹੜੀ ਹੈ ਉਹ ਇਹਨਾਂ ਦੇ ਨਾਲ ਹੀ ਰਲ ਕੇ ਕੰਮ ਕਰ, ਇਹਨਾਂ ਦੀ ਖੜੀ ਕੀਤੀ ਹੋਈ। ਔਰ ਲਾਰੈਂਸ ਬਿਸ਼ਨੋਈ ਗੁਜਰਾਤ ਦੀ ਜੇਲ੍ਹ ਵਿੱਚ ਹੈ, ਸਾਬਰਮਤੀ ਜੇਲ੍ਹ 'ਚ ਹੈ, ਜਿੱਥੇ ਈਵਨ ਹੁਣ ਜਿਹੜਾ ਸਦੀਕੀ ਬਾਬਾ, ਜਿਹਦਾ ਇੱਕ ਪੋਲੀਟੀਸ਼ੀਅਨ ਸੀ ਜਿਹਦਾ ਮਰਡਰ ਕੀਤਾ ਗਿਆ ਕਿ ਜੀ ਇਹ ਉਹਦਾ ਸਲਮਾਨ ਖਾਨ ਦਾ ਹਮਦਰਦ ਹੈ ਔਰ ਉਹਨੇ ਮਾਰਿਆ, ਔਰ ਉਹ ਵੀ ਲਾਰੈਂਸ ਬਿਸ਼ਨੋਈ ਗੈਂਗ ਨੇ ਉਹਦੀ ਜ਼ਿੰਮੇਵਾਰੀ ਲਈ ਹੈ। ਹੁਣ ਇਹ ਸਾਰਾ ਹੀ ਵਾਸ਼ਿੰਗਟਨ ਪੋਸਟ ਨੇ ਸਿੱਧਾ ਲਾਰੈਂਸ ਬਿਸ਼ਨੋਈ ਗੈਂਗ ਦਾ ਸਬੰਧ ਲਿਆ ਔਰ ਹੁਣ ਇਹ ਵੀ ਸਾਹਮਣੇ ਆ ਗਿਆ ਇੰਟਰਨੈਸ਼ਨਲ ਮੀਡੀਆ ਜਿਨ੍ਹਾਂ ਨੇ ਖਾਸ ਤੌਰ 'ਤੇ ਇਸ ਦੇ ਉੱਤੇ ਪੂਰੀ ਕਵਰੇਜ ਕੀਤੀ ਹੈ। ਉਹਦੇ 'ਚ ਬਲੂਮਬਰਗ ਨਿਊਜ਼ ਹੈ, ਨਿਊਯਾਰਕ ਟਾਈਮਜ਼, ਰॉयਟਰਸ, ਫੋਰਬਸ, BBC, ਵਾਸ਼ਿੰਗਟਨ ਪੋਸਟ, ਲਾਸ ਐਂਜਲਸ ਟਾਈਮਜ਼ ਤੇ ਸਾਰੇ TV ਚੈਨਲ, ਉਹਨਾਂ ਨੇ ਇਹ ਦੱਸਿਆ ਕਿ ਇੰਡੀਅਨ ਗਵਰਨਮੈਂਟ ਜਿਹੜੀ ਹੈ ਉਹ ਸਿੱਧੇ ਤੌਰ 'ਤੇ ਇਨਵੋਲਵ ਹੈ ਇਹਨਾਂ ਮਰਡਰਸ ਦੇ ਵਿੱਚ ਔਰ ਇਸ ਦੇ ਉੱਤੇ ਇੰਡੀਅਨ ਗਵਰਨਮੈਂਟ ਬਿਲਕੁਲ ਕੋਆਪਰੇਟ ਕਰਨ ਨੂੰ ਤਿਆਰ ਨਹੀਂ ਹੈ। ਔਰ ਅਸੀਂ ਇਹ ਸਮਝਦੇ ਹਾਂ ਕਿ ਜਸਟਿਨ ਟਰੂਡੋ ਨੇ, ਹਾਲਾਂ ਥੈਂਕਸਗਿਵਿੰਗ ਇੱਕ ਛੁੱਟੀ ਦਾ ਦਿਨ ਹੈ, ਪਰ ਇਹ ਵੀ ਅਹਿਮੀਅਤ ਦੀ ਗੱਲ ਹੈ ਕਿ ਉਹਨਾਂ ਨੇ ਇਸ ਮੌਕੇ ਦੇ ਉੱਤੇ ਭਾਰਤ ਦੇ ਡਿਪਲੋਮੈਟਸ ਨੂੰ ਸਣੇ ਉਹਨਾਂ ਦੇ ਐਂਬੈਸਡਰ ਨੂੰ ਐਕਸਪੈਲ ਕੀਤਾ ਆਊਟ ਆਫ ਗੈਟ ਆਊਟ। ਹਾਲਾਂ ਭਾਰਤ ਨੇ ਉਹਨੂੰ ਕਵਰ ਕਰਨ ਲਈ, ਪਿਛਲੇ ਵੀਕ ਕਿਉਂਕਿ ਅਜੀਤ ਡੋਵਲ ਦੇ ਨਾਲ ਮੁਲਾਕਾਤ ਸੀ ਔਰ ਇਹਨਾਂ ਨੇ ਕੈਨੇਡਾ ਨੇ ਦੇਖ ਲਿਆ ਵੀ ਇਹਨਾਂ ਨੇ ਫੈਸਲਾ ਕਰ ਲਿਆ ਸੀ ਉਹਨਾਂ ਨੂੰ ਕੱਢਣਾ, ਪਰ ਉਹਨਾਂ ਨੇ ਇਹ ਦੱਸਣ ਲਈ ਜੇ ਅਸੀਂ ਪਹਿਲਾਂ ਕੱਢੇ ਤੇ ਉਹਨਾਂ ਨੇ ਪਿੱਛੋਂ ਕੱਢੇ, ਲੇਕਿਨ ਅਸੀਂ ਦੇਖਾਂਗੇ ਜੋ ਰਿਸਪੌਂਸ ਇਹਨਾਂ ਨੇ ਦਿੱਤਾ ਹੈ ਦੈਟ ਸ਼ੋਜ਼ ਕਿ ਵੀ ਕਿਸ ਹੱਦ ਤੱਕ ਇਹ ਨਾ ਸਿਰਫ ਪੰਜਾਬੀ 'ਚ ਅਸੀਂ ਕਹਿੰਦੇ ਹਾਂ ਵੀ ਇੱਕ ਗੁੰਡਾਗਰਦੀ, ਇੱਕ ਦੂਜੀ ਸੀਨਾ ਜ਼ੋਰੀ, ਇੱਕ ਵੈਸੇ ਹੀ ਤੁਸੀਂ ਜਿਹੜੀ ਹੈ ਉਹ ਆਪਣੀ ਗੁੰਡਾਗਰਦੀ ਅੜਪਣਾ ਦਿਖਾ ਰਹੇ ਹੋ ਔਰ ਫਿਰ ਤੁਸੀਂ ਸੀਨਾ ਜ਼ੋਰੀ ਕਰ ਰਹੇ ਹੋ। ਔਰ ਜਿਹੜੀ RCMP ਨੇ, ਕਿਉਂਕਿ ਜਸਟਿਨ ਟਰੂਡੋ ਤਾਂ ਪੋਲੀਟੀਸ਼ੀਅਨ ਨੇ, ਉਹਨਾਂ ਨੇ ਤਾਂ ਐਜ਼ ਏ ਪ੍ਰਾਈਮ ਮਿਨਿਸਟਰ ਆਪਣੀ ਗੱਲ ਕਹਿਣੀ ਹੈ, ਪਰ ਜਿਹੜੀ ਵੀ ਰਿਪੋਰਟ ਇਨਵੈਸਟੀਗੇਸ਼ਨ ਜਿਹਦੇ 'ਚ ਉਹਨਾਂ ਨੇ ਸਾਰੇ ਸਬੂਤ ਖੰਗਾਲੇ ਨੇ, ਹਾਈ ਕਮਿਸ਼ਨਰ, ਕੌਂਸੂਲੇਟਸ ਦੀਆਂ ਫੋਨ ਕਾਲਸ, ਉਹਨਾਂ ਨੇ ਅੱਗੋਂ ਕਿਵੇਂ ਗੈਂਗ ਬਿਸ਼ਨੋਈ ਗੈਂਗ ਦੇ ਬੰਦਿਆਂ ਨੂੰ ਹਾਇਰ ਕੀਤਾ,
ਕਿਵੇਂ ਜਿਹੜੇ ਐਕਸਟੋਰਸ਼ਨ ਔਰ ਦੂਸਰੀਆਂ ਘਟਨਾਵਾਂ ਨੇ ਉਹਦੇ ਲਈ ਉਹ ਜ਼ਿੰਮੇਵਾਰ ਹੈ। ਸੋ ਮੈਂ ਬਹੁਤ ਸਾਰੀਆਂ ਸਟੋਰੀਜ਼ ਨੇ ਇਸ ਦੇ ਉੱਤੇ, ਪਰ ਕਿਉਂਕਿ ਆਲਰੇਡੀ ਸਾਡੇ ਜਿਹੜੇ ਬਹੁਤ ਜਾਗਰੂਕ ਵਿਊਅਰ ਨੇ ਉਹਨਾਂ ਨੇ ਬਹੁਤ ਕੁਝ ਖੰਗਾਲਿਆ ਹੋਇਆ, ਪਰ ਮੈਂ ਮੋਟਾ ਇਸ ਦੇ ਉੱਤੇ ਗੱਲ ਜ਼ਰੂਰ ਕਰਾਂਗਾ ਕਿ RCMP ਸਟੇਟਮੈਂਟ ਔਨ ਵਾਇਲੈਂਟ ਕ੍ਰਿਮੀਨਲ ਐਕਟੀਵਿਟੀ ਅਕਰਿੰਗ ਇਨ ਕੈਨੇਡਾ with connections to agents of government of India। ਸੋ ਉਹਨਾਂ ਨੇ ਪੂਰੀ ਬਰੀਫਿੰਗ ਇੰਗਲਿਸ਼ ਔਰ ਫ੍ਰੈਂਚ ਦੇ ਵਿੱਚ ਉਹਨੇ ਦਿੱਤੀ ਕਿ ਭਾਈ ਇਹ ਕਿਵੇਂ ਉਹਨਾਂ ਨੇ ਇੰਡੀਅਨ ਸਟੇਟ ਇਸ ਦੇ ਵਿੱਚ ਇਨਵੋਲਵ ਹੈ, ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਥਰੂ ਆਵਰ ਨੈਸ਼ਨਲ ਟਾਸਕ ਫੋਰਸ ਐਂਡ ਅਦਰ ਇਨਵੈਸਟੀਗੇਟਿਵ efforts, the RCMP has obtained evidence that demonstrate 4 very serious issues। ਉਹ ਕੀ ਨੇ? ਪਹਿਲਾ, violent extremism impacting both countries, ਕਿ ਵਾਇਲੈਂਸ ਦੇ ਰਾਹੀਂ ਕਿਵੇਂ ਉਹ ਕੈਨੇਡਾ ਨੂੰ ਉਹਨਾਂ ਨੇ ਇੰਡੀਅਨ ਸਟੇਟ ਨੇ ਨਿਸ਼ਾਨਾ ਬਣਾਇਆ। links trying agents of the government of India to homicide and violent acts, ਕਿ ਗਵਰਨਮੈਂਟ ਆਫ ਇੰਡੀਆ ਦੇ ਏਜੰਟ ਕਿਵੇਂ ਕਤਲ ਕਰ ਰਹੇ ਨੇ, ਹੋਮਿਸਾਈਡ ਕਿਸੇ ਨੂੰ ਮਾਰਨਾ ਹੁੰਦਾ ਔਰ ਹਿੰਸਕ ਕਾਰਵਾਈਆਂ ਕਰ ਰਹੇ ਨੇ। The use of organized crime to create a perception of an unsafe environment targeting the South Asian community in Canada, ਕਿ ਵੀ ਰੌਲਾ ਤੁਸੀਂ ਪਾਓ, ਜਿਵੇਂ ਉਹਨਾਂ ਨੇ ਕਿਹਾ ਜੀ ਉਹ ਟਰੂਡੋ ਨੇ ਖੁੱਲੀ ਛੁੱਟੀ ਦਿੱਤੀ ਹੋਈ ਹੈ ਖਾਲਿਸਤਾਨੀਆਂ ਨੂੰ, ਉਹ ਵਾਇਲੈਂਸ ਦੀਆਂ ਧਮਕੀਆਂ ਦਿੰਦੇ ਨੇ, ਉਹ ਵੋਟ ਬੈਂਕ ਹੈ ਜਾਂ ਦੂਜਾ, ਕਿ ਵੀ ਇਹ ਸਿਚੁਏਸ਼ਨ ਕੰਟਰਾਈਵ ਕੀਤੀ ਜਾ ਰਹੀ ਹੈ ਖੁਦ ਗੈਂਗਸਟਰਸ ਰਾਹੀਂ, ਜਿਹੜਾ ਉਹ ਵਾਇਲੈਂਟ ਕਾਰਵਾਈਆਂ ਕਰਵਾਈਆਂ ਜਾ ਰਹੀਆਂ ਔਰ ਦੋਸ਼ ਜਿਹੜਾ ਉਹ ਦੂਸਰਿਆਂ ਨੂੰ ਦਿੱਤਾ। ਚੌਥਾ, ਇੰਟਰਫੇਰੈਂਸ ਇਨਟੂ ਡੈਮੋਕ੍ਰੈਟਿਕ ਪ੍ਰੋਸੈਸਿਸ। ਉਹ ਅਸੀਂ ਆਲਰੇਡੀ ਦੇਖਿਆ ਕਿ ਕੰਜ਼ਰਵੇਟਿਵ ਪਾਰਟੀ ਦੀ ਪਾਰਟੀ ਇਲੈਕਸ਼ਨ ਹੋਏ, ਲਿਬਰਲ ਦੀ ਆਪਣੀ ਇਲੈਕਸ਼ਨ ਹੋਏ, ਜਾਂ ਵਿਦਨ ਪੋਲੀਟੀਕਲ ਸਿਸਟਮ MPs ਦੀ ਇਲੈਕਸ਼ਨ ਹੋਏ, ਉਹਦੇ 'ਚ ਕਿਵੇਂ ਇੰਡੀਅਨ ਸਟੇਟ ਨੇ ਇੰਟਰਫੀਅਰ ਕੀਤਾ। ਔਰ ਇਹ ਉਹਦੇ 'ਚ ਉਹਨਾਂ ਨੇ ਫਿਰ ਇਹ ਕਿਹਾ ਉਸ ਰਿਪੋਰਟਸ, ਇਨਵੈਸਟੀਗੇਸ਼ਨਸ ਹੈਵ ਰਿਵੀਲਡ that Indian diplomats and consular officials based in Canada leverage their official positions to engage in clandestine activities such as collecting information for the government of India। ਲੁਕਵੇਂ clandestine ਹੁੰਦਾ ਹੈ ਛੁਪਵੇਂ ਢੰਗ ਨਾਲ, ਕਿਵੇਂ ਉਹਨਾਂ ਨੇ ਜਾਣਕਾਰੀਆਂ ਇਕੱਠੀਆਂ ਕੀਤੀਆਂ, either directly or through their proxies, ਕਿਵੇਂ ਵਿੱਚ ਬੰਦੇ ਵਾੜੇ ਹੋਏ ਨੇ ਉਹਨਾਂ ਰਾਹੀਂ ਜਿਹੜਾ ਜਾਣਕਾਰੀ, and other individuals who acted voluntarily or through coercion। ਇਹ ਸਾਨੂੰ ਸ਼ਿਕਾਗੋ ਵੀ ਪਤਾ ਲੱਗਾ ਸੀ, ਵੈਨਕੂਵਰ ਵੀ ਪਤਾ ਲੱਗਾ ਸੀ ਕਿ ਵੀ ਜਿਹੜੇ ਲੋਕ ਵੀਜ਼ੇ ਲਈ ਜਾਂ ਦੂਜੇ ਜਾਂਦੇ ਨੇ ਉਹਨਾਂ ਅੱਗੇ ਉਹ ਲਿਸਟ ਰੱਖ ਦਿੰਦੇ ਨੇ ਕਿ ਆਹ ਬੰਦਿਆਂ ਨੂੰ ਤੁਸੀਂ ਜਾਣਦੇ ਹੋ, ਜਿਹੜੇ ਥੋੜ੍ਹੇ ਬਹੁਤ, ਫਿਰ ਉਹਨਾਂ ਦੇ ਐਡਰੈਸ ਕੀ ਨੇ, ਘਰ ਦੇ ਕੀ ਨੇ, ਪਿੱਛੇ ਉਹਨਾਂ ਦੇ ਕੌਣ ਹੈ, ਉਹ ਸਾਰਾ ਡਾਟਾ ਕਲੈਕਸ਼ਨ ਉਹਨਾਂ ਨੇ ਇਸ ਦੇ ਉੱਤੇ ਕੀਤੀ। ਫਿਰ ਉਹਨਾਂ ਨੇ ਕਿਹਾ ਕਿ ਐਵੀਡੈਂਸ ਆਲਸੋ ਸ਼ੋਜ਼ that wide variety of entities in Canada and abroad have been used by agents of government of India to collect information, ਕਿ ਕਿਵੇਂ ਉਹ ਜਾਣਕਾਰੀ ਇਕੱਠੀ ਕਰਦੇ ਨੇ। Some of those individuals and businesses were coerced and threatened into working for the government of India। ਵੀ ਇੱਥੇ ਜਿਹੜੇ ਵਪਾਰੀ ਜਾਂ ਦੂਜੇ ਨੇ ਉਹਨਾਂ ਨੂੰ ਜਿਹੜਾ ਉਹ ਦਬਾਅ ਬਣਾਇਆ ਗਿਆ ਵੀ ਤੁਸੀਂ ਇੰਡੀਅਨ ਗਵਰਨਮੈਂਟ ਲਈ ਕੰਮ ਕਰੋ। The information collected for the government of India is then used to target members of South Asian community, ਕਿ ਉਹ ਜਿਹੜੀ ਜਾਣਕਾਰੀ ਕੋਇਰਸ਼ਨ ਕਰਕੇ ਉਹਨਾਂ ਨੇ ਕੱਢੀ ਉਹਦਾ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਔਰ ਫਿਰ ਉਹਨਾਂ ਨੇ ਕਿਹਾ this evidence was presented directly to government of Indian officials urging their cooperation in stemming the violence and requesting our law enforcement agencies work together to address these issues, ਕਿ ਵੀ ਅਸੀਂ ਇਹ ਸਾਰੀ ਜਾਣਕਾਰੀ ਭਾਰਤ ਦੇ ਜਿਹੜੇ ਕੰਸਰਨਡ ਅਧਿਕਾਰੀ ਨੇ ਉਹਨਾਂ ਦੇ ਸਾਹਮਣੇ ਰੱਖੀ, ਪਰ ਉਹਨਾਂ ਨੇ ਕਿਹਾ ਵੀ RCMP ਇਹ ਆਸ ਕਰਦੀ ਸੀ ਕਿ ਗਵਰਨਮੈਂਟ ਆਫ ਇੰਡੀਆ ਜਾਂ NIA ਜਿਹੜੀ ਹੈ ਇਹ ਸੇਫਟੀ ਸਿਕਿਉਰਿਟੀ ਕੈਨੇਡੀਅਨ ਪਬਲਿਕ ਦੇ ਨੂੰ ਮਾਈਂਡ 'ਚ ਰੱਖ ਕੇ ਕੋਆਪਰੇਟ ਕਰੇਗੀ, ਪਰ ਇਸ ਦੇ ਬਾਵਜੂਦ ਉਹਨਾਂ ਨੇ ਬਿਲਕੁਲ ਇਸ ਦੇ ਉੱਤੇ ਕੋਆਪਰੇਟ ਕਰਨ ਤੋਂ ਨਾ ਕਰ ਦਿੱਤੀ, ਈਵਨ ਐਵੀਡੈਂਸ ਦੇਖਣ ਤੋਂ ਵੀ ਨਾ ਕਰ ਦਿੱਤੀ। ਉਹਨਾਂ ਨੇ ਕਿਹਾ ਜੀ ਜੋ ਮਰਜ਼ੀ ਹੋ ਜਾਏ, ਅਸੀਂ ਨਹੀਂ ਮੰਨਦੇ ਕੁਛ ਵੀ ਹੈ, ਤੁਸੀਂ ਜੋ ਕਰਨਾ ਕਰ ਲਓ। ਔਰ ਇਹ ਉਹਨਾਂ ਨੇ ਕਿਹਾ ਕਿ ਵੀ ਇਹ ਔਰ ਫਿਰ ਇਹ ਉਹਨਾਂ ਦੀ ਪਹਿਲੀ ਪ੍ਰੈਸ ਕਾਨਫਰੰਸ ਸੀ। ਔਰ ਇਸ ਤੋਂ ਫੌਰਨ ਬਾਅਦ ਫਿਰ ਜਸਟਿਨ ਟਰੂਡੋ ਨੇ ਪ੍ਰੈਸ ਕਾਨਫਰੰਸ ਕੀਤੀ ਇੰਗਲਿਸ਼ ਐਂਡ ਫ੍ਰੈਂਚ, ਜਿਹਦਾ ਸਾਰ ਰੂਪ ਇਹਨਾਂ ਦੇ ਆਪਣੇ ਮੀਡੀਆ ਨੇ ਦਿੱਤਾ, ਕੈਨੇਡਾ ਐਲੈਜਿਸ ਐਕਸਟੋਰਸ਼ਨ, ਹੋਮਿਸਾਈਡ and violent acts by New Delhi following mutual expulsion of diplomats, ਕਿ ਵੀ ਕੈਨੇਡਾ ਨੇ ਦੋਸ਼ ਲਾਇਆ ਕਿ ਕਿਵੇਂ ਭਾਰਤੀ ਏਜੰਟਾਂ ਨੇ ਗੈਂਗਸਟਰ, ਇਸ ਲਈ ਇਸ ਨੂੰ ਅਸੀਂ ਜਿਹੜਾ ਫਰੇਜ਼ ਵੀ ਯੂਜ਼ ਕੀਤਾ ਹੈ ਡਿਪਲੋਮੈਟ ਗੈਂਗਸਟਰ ਨੈਕਸਸ,
ਇੰਡੀਅਨ ਡਿਪਲੋਮੈਟ ਗੈਂਗਸਟਰ ਨੈਕਸਸ। ਅੱਛਾ, ਇਹ ਉਹਨਾਂ ਨੇ ਹਰ ਥਾਂ ਤੇ, ਔਰ ਅਮਰੀਕਾ 'ਚ ਅਸੀਂ ਜਦੋਂ ਪਿੱਛੇ ਇੰਡੀਆਨਾ ਦੀ ਟ੍ਰਿਪ ਤੋਂ ਆਏ ਸੀ ਔਰ ਅਸੀਂ ਇਹ ਖਦਸ਼ਾ ਇਜ਼ਹਾਰ ਕੀਤਾ ਸੀ ਕਿ ਕਿਵੇਂ ਉਸੇ ਹੀ ਗੈਂਗ ਦਾ, ਲਾਰੈਂਸ ਬਿਸ਼ਨੋਈ ਦਾ, ਗੋਲਡੀ ਬਰਾੜ ਉਸ ਬੈਲਟ ਦੇ ਵਿੱਚ ਹੈ। ਕੈਨੇਡਾ ਦੇ ਤੋਂ ਬਾਅਦ ਅਮਰੀਕਾ ਨੂੰ ਟਾਰਗੇਟ ਡਰੱਗਸ ਯੰਗਸਟਰ ਦੇ ਵਿੱਚ ਸਪਲਾਈ ਕੀਤੀਆਂ ਜਾ ਰਹੀਆਂ, ਉਹ ਸਾਰੇ ਨੂੰ ਨਿਸ਼ਾਨਾ ਬਣਾ। ਹੁਣ ਕੋਈ ਭੁਲੇਖਾ ਨਹੀਂ ਰਹਿ ਗਿਆ ਕਿਉਂਕਿ RCMP ਨੇ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਕੱਢਿਆ ਵੀ ਕਿਵੇਂ ਜਾਣਕਾਰੀ ਲਈ ਜਾਂਦੀ ਹੈ, ਫਿਰ ਕਿਵੇਂ ਉਹਨਾਂ ਬਿਜ਼ਨੈਸਿਸ ਨੂੰ ਥ੍ਰੈਟਨ ਕਰਕੇ ਪੈਸੇ ਕਢਾਏ ਗਏ ਔਰ ਕਿਵੇਂ ਫਿਰ ਈਵਨ ਮਰਡਰ ਔਰ ਦੂਸਰੇ ਕੀਤੇ ਗਏ। ਔਰ 6 ਜਿਹੜੇ ਇੰਡੀਅਨ ਡਿਪਲੋਮੈਟ ਨੇ ਕੈਨੇਡਾ ਨੇ ਕੱਢੇ ਨੇ ਔਰ ਉਹਨਾਂ ਨੇ ਕਿਹਾ ਜੀ ਅਸੀਂ ਇਸ ਨੂੰ ਪਹਿਲਾਂ ਕਨਫਰੰਟ ਕੀਤਾ, ਲੇਕਿਨ ਉਹ ਬਿਲਕੁਲ ਡਿਨਾਇਲ 'ਚ ਰਹੇ ਔਰ ਸਾਡੇ ਨਾਲ ਬਿਲਕੁਲ ਕੋਆਪਰੇਟ ਨਹੀਂ ਕੀਤਾ ਗਿਆ। ਪ੍ਰੈਸ ਕਾਨਫਰੰਸ ਟਰੂਡੋ ਨੇ ਔਰ ਉਹਨਾਂ ਦੇ ਨਾਲ ਟਰੂਡੋ ਦੇ ਜਿਹੜੀ ਫੋਰਨ ਮਿਨਿਸਟਰ ਹੈ ਬੀਬੀ ਮੈਲਨੀ ਜੋਏ ਤੇ ਪਬਲਿਕ ਸੇਫਟੀ ਮਿਨਿਸਟਰ ਡੋਮਿਨਿਕ ਲੈਬਨੈਕ ਸੀ, ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀ ਨੇਚਰ ਆਫ ਅਲੈਜਡ ਵਾਇਲੈਂਸ ਕਾਜ਼ਡ ਬਾਈ ਏਜੰਟਸ ਆਫ ਦ ਇੰਡੀਅਨ ਗਵਰਨਮੈਂਟ ਵਾਜ਼ ਔਨ ਗੋਇੰਗ, ਕਿ ਉਹਦੇ 'ਚ ਇਹਦੇ ਬਾਵਜੂਦ ਕਿ ਹਰਦੀਪ ਸਿੰਘ ਨਿੱਜਰ ਮਾਮਲੇ 'ਚ ਐਕਸਪੋਜ਼ ਹੋਏ ਪਰ ਇਹ ਲਗਾਤਾਰ ਚੱਲ ਰਹੀ ਸੀ। ਔਰ ਉਹਨਾਂ ਨੇ ਕਿਹਾ ਵੀ ਕੈਨੇਡੀਅਨ ਅਥਾਰਟੀਜ਼ ਨੇ ਬਹੁਤ ਕੋਸ਼ਿਸ਼ ਕੀਤੀ ਕਿ ਡਿਪਲੋਮੈਟਿਕਲੀ ਇਸ ਦਾ ਸੋਲੂਸ਼ਨ ਲੱਭਿਆ ਜਾਏ, ਲੇਕਿਨ ਭਾਰਤ ਨੇ ਕੋਆਪਰੇਟ ਕਰਨ ਤੋਂ ਬਿਲਕੁਲ ਨਾ ਕਰ ਦਿੱਤੀ। ਇਸ ਲਈ RCMP ਦੀ ਇਸ ਰਿਪੋਰਟ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ 6 ਦੇ 6 ਜਿਹੜੇ ਇੰਡੀਅਨ ਡਿਪਲੋਮੈਟ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਹਾਈ ਕਮਿਸ਼ਨਰ ਵੀ ਸ਼ਾਮਲ ਹੈ, ਉਹਨਾਂ ਨੂੰ ਕਿਹਾ ਗੈਟ ਆਊਟ ਆਫ ਕੈਨੇਡਾ, ਵੀ ਤੁਸੀਂ ਜਿਹੜਾ ਇੱਥੇ ਗੰਦ ਪਾਇਆ ਹੋਇਆ। ਫਿਰ ਉਹਨਾਂ ਨੇ ਸੀਰੀਅਸ ਕ੍ਰਿਮੀਨਲ ਐਕਟੀਵਿਟੀ ਉਹਨਾਂ ਨੇ ਕਿਹਾ ਔਰ ਇਹ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਦਿਸ ਇਜ਼ ਨਾਟ ਚੋਇਸ ਦੈਟ ਕੈਨੇਡਾ ਮੇਡ ਟੂ ਕ੍ਰੀਏਟ ਅ ਚਿਲ ਇਨ ਕੈਨੇਡਾ ਇੰਡੀਆ ਲਈ। ਉਹਨਾਂ ਨੇ ਕਿਹਾ ਜੀ ਅਸੀਂ ਨਹੀਂ ਸੀ ਚਾਹੁੰਦੇ ਸਾਡੇ ਮੁਲਕਾਂ ਦੇ ਰਿਲੇਸ਼ਨਸ਼ਿਪ 'ਚ ਇਹ ਬਿਟਰਨੈਸ ਆਏ, ਪਰ ਇੰਡੀਆ ਜਿਹੜਾ ਭਾਵੇਂ ਉਹ ਆਪਣੇ ਆਪ ਨੂੰ ਲੋਕਤੰਤਰ ਕਹਿੰਦਾ, ਪੀਪਲ ਟੂ ਪੀਪਲ ਹਿਸਟੋਰੀਕਲ ਕੰਟੈਕਟ ਵੀ ਹੈ, ਬਿਜ਼ਨਸ ਟਾਈਜ਼ ਵੀ ਨੇ, ਜਦੋਂ ਕਿ ਸਾਰੇ ਪਾਸੇ ਇਹ ਚੱਲ ਰਿਹਾ। ਲੇਕਿਨ Mr. Trudeau said that India's response had been to deny, to obfuscate and attack me personally and the integrity of the government of Canada and its officials and its police agencies ever since he made his allegations about Indian involvement। ਉਹਨਾਂ ਨੇ ਕਿਹਾ ਜੀ ਉਹ ਮੈਨੂੰ ਗਾਲਾਂ ਕੱਢਣ ਤੇ ਨੇ, ਕੈਨੇਡੀਅਨ ਸਿਸਟਮ ਨੂੰ ਰਿਡੀਕਿਊਲ ਕਰਦੇ ਨੇ। ਔਰ ਇਸ ਸਾਰੇ 'ਚੋਂ ਉਹਨਾਂ ਨੇ ਕਿਹਾ ਵੀ ਮੈਂ ਜਦੋਂ ਲਾਸਟ ਵੀਕ ਮੋਦੀ ਨੂੰ ਵੀ ਮਿਲਿਆ, ਇੱਕ ਬਾਈ ਸਾਈਡ ਮੀਟਿੰਗ ਸੀ, ਉਹਦੇ 'ਚ ਵੀ ਮੈਂ ਡਾਇਰੈਕਟਲੀ 1-to-1 ਗੱਲਬਾਤ ਕਰਕੇ ਕਿਹਾ ਕਿ ਭਾਈ ਸਾਡੇ ਨਾਲ ਕੋਆਪਰੇਟ ਕਰੋ, ਅਸੀਂ ਡਿਪਲੋਮੈਟਿਕ ਟੈਂਸ਼ਨ ਨਹੀਂ ਚਾਹੁੰਦੇ, ਬਿਟਰਨੈਸ ਨਹੀਂ ਚਾਹੁੰਦੇ। ਔਰ ਇਸ ਸਾਰੇ ਦੇ ਉੱਤੇ ਇੰਡੀਆ ਨੇ ਫਿਰ ਅਗੇਨ ਜਿਹੜਾ ਹੈ ਉਹ ਜੋ ਪ੍ਰਾਈਮ ਮਿਨਿਸਟਰ ਟਰੂਡੋ ਜਾਂ RCMP ਨੇ ਕਿਹਾ, ਉਹਨਾਂ ਨੇ ਸਿੰਪਲੀ ਨਾਟ ਟਰੂ, ਇੰਡੀਆ ਡਿਨਾਈਜ਼ ਕੈਨੇਡਾਜ਼ ਐਕੂਜ਼ੇਸ਼ਨਸ ਲਿੰਕਿੰਗ ਇੰਡੀਅਨ ਡਿਪਲੋਮੈਟਸ ਟੂ ਆਰਗੇਨਾਈਜ਼ਡ ਕ੍ਰਾਈਮ ਗੈਂਗਸ। ਉਹਨਾਂ ਨੇ ਕਿਹਾ ਜੀ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਹਾਲਾਂਕਿ ਹੁਣ ਅਮਿਤ ਸ਼ਾਹ ਦਾ ਨਾਮ ਵੀ ਜਿਹੜਾ ਉਹ ਗੇੜੇ ਦੇ ਰਿਹਾ। ਈਵਨ ਵਾਇਰ ਜਿਹੜੀ ਇਹਨਾਂ ਦੀ ਆਪਣੀ ਪਬਲੀਕੇਸ਼ਨ ਹੈ, ਅਮਿਤ ਸ਼ਾਹ ਆਥੋਰਾਈਜ਼ਡ ਅਟੈਕਸ ਇਨ ਕੈਨੇਡਾ, ਵਾਸ਼ਿੰਗਟਨ ਪੋਸਟ ਸਾਈਟਸ ਕੈਨੇਡੀਅਨ ਆਫੀਸ਼ੀਅਲਸ ਐਜ਼ ਅਲੈਜਿੰਗ। ਹੁਣ ਅਮਿਤ ਸ਼ਾਹ ਦਾ ਨਾਂ ਕੈਨੇਡਾ ਦੀ RCMP ਜਾਂ ਜਸਟਿਨ ਟਰੂਡੋ ਨੇ ਨਹੀਂ ਲਿਆ, ਪਰ ਇਹ ਵੀ ਇੱਕ ਤਰੀਕਾ ਹੁੰਦਾ ਵੀ ਕੁਛ ਚੀਜ਼ਾਂ ਉਹਨਾਂ ਨੇ ਡਾਇਰੈਕਟਲੀ ਪ੍ਰੈਸ ਕਾਨਫਰੰਸ ਕਰਕੇ ਸਾਹਮਣੇ ਲਿਆਂਦੀਆਂ, ਕੁਛ ਉਹਨਾਂ ਨੇ ਲੀਕ ਕੀਤੀਆਂ। ਸੋ ਇਹ ਜਿਹੜੀ ਲੀਕ ਹੈ ਵਾਸ਼ਿੰਗਟਨ ਪੋਸਟ ਦੀ, ਇਹਨੂੰ ਫਿਰ ਅੱਗੋਂ ਜਿਹੜੀਆਂ ਇੰਡੀਅਨ ਪਬਲੀਕੇਸ਼ਨਸ ਨੇ ਵੀ ਲਿਆ ਔਰ ਇਸ ਦੇ ਉੱਤੇ ਈਵਨ ਇੱਕ ਨੇ ਬੜਾ ਡੀਟੇਲ ਇਹ ਕਿਹਾ ਕਿ ਭਾਈ ਕਿਵੇਂ ਇਨਵੋਲਵ ਨੇ, ਇੱਕ ਰਾਜੂ ਪੈਂਡੇਕਰ ਕਰਕੇ ਹੈ, ਉਹਨਾਂ ਨੇ ਕਿਹਾ ਕਿ ਵੀ ਇਹ ਅਮਿਤ ਸ਼ਾਹ ਜਿਹੜਾ ਹੈ ਮੋਦੀ ਰਜੀਮ ਦਾ ਬਿਲਕੁਲ ਜਲੂਸ ਨਿਕਲ ਗਿਆ ਇਹਦੇ 'ਚ। ਹੋਮ ਮਿਨਿਸਟਰ ਅਮਿਤ ਸ਼ਾਹ's reference in conversation between Indian diplomats is provided as an evidence for violence on Canadian citizens। ਕਿ ਅਮਿਤ ਸ਼ਾਹ ਦਾ ਨਾਂ ਆਉਂਦਾ ਹੈ। NSA ਅਜੀਤ ਡੋਵਲ has acknowledged that Lawrence Bishnoi is being capable of orchestrating violence even from jail। ਜਦੋਂ ਸਿੰਗਾਪੁਰ ਗੁਪਤ ਮੀਟਿੰਗ ਇਹਨਾਂ ਦੀ ਹੋਈ ਔਰ ਲਾਰੈਂਸ ਬਿਸ਼ਨੋਈ ਦਾ ਨਾਂ ਆਇਆ, ਉਹਨੇ ਪਹਿਲਾਂ ਤਾਂ ਡਿਨਾਈ ਕੀਤਾ ਅਜੀਤ ਡੋਵਲ ਨੇ, ਕੌਣ ਕੀ ਆ, ਉਹਨੇ ਕਿਹਾ ਅੱਛਾ ਹਾਂ ਉਹ ਬਹੁਤ ਕੈਪੇਬਲ ਹੈ, ਭਾਵੇਂ ਉਹ ਜੇਲ੍ਹ 'ਚ ਬੈਠਾ ਉਹ ਦੁਨੀਆ 'ਚ ਕਿਤੇ ਵੀ ਵਾਇਲੈਂਸ ਕਰ ਸਕਦਾ। ਸੋ ਉਹਨਾਂ ਨੇ ਸਿੱਧੇ ਤੌਰ 'ਤੇ ਕਬੂਲਿਆ। ਔਰ ਬੈਠਾ ਕਿਹੜੀ ਜੇਲ੍ਹ 'ਚ ਹੈ? ਸਾਬਰਮਤੀ ਗੁਜਰਾਤ ਦੇ ਵਿੱਚ। ਕੌਣ ਉਹਨੂੰ ਪੈਟਰਨਾਈਜ਼ ਕਰ ਰਿਹਾ? ਅਮਿਤ ਸ਼ਾਹ। ਸੋ ਇਸ ਲਈ ਅਮਿਤ ਸ਼ਾਹ ਦਾ ਨਾਂ ਜਿਹੜਾ ਹੈ ਉਹ ਬਿਲਕੁਲ ਸਾਹਮਣੇ ਤੌਰ ਦੇ ਉੱਤੇ ਆਇਆ। ਔਰ ਉਹਨਾਂ ਨੇ ਕਿਹਾ ਕਿ ਵੀ ਈਵਨ ਅਮਰੀਕਾ ਦੇ ਵਿੱਚ ਵੀ ਜਿਹੜਾ ਸਿਵਲ ਲਾਸੂਟ 6 ਫਾਰ ਜਸਟਿਸ ਨੇ ਕੀਤਾ ਉਹਦੇ ਵਿੱਚ ਅਜੀਤ ਡੋਵਲ ਦਾ ਨਾਂ ਹੋਣ ਕਰਕੇ ਮੋਦੀ ਦੀ ਵਿਜ਼ਿਟ ਵੇਲੇ ਉਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੋਣ ਦੇ ਨਾਤੇ ਵੀ ਨਹੀਂ ਆਇਆ।
ਫਿਰ ਉਹਦੇ 'ਚ ਈਵਨ ਇਸ ਜਿਹੜਾ ਰਾਜੂ ਪਾਂਡੇਕਰ ਨੇ ਇਹ ਕਿਹਾ ਕਿ ਪੈਰੁਲਕਰ ਉਹਨੇ ਕਿਹਾ ਵੀ ਇਹ ਕੋਈ ਪਹਿਲੀ ਵਾਰ ਨਹੀਂ ਹੈ ਵੀ ਅਮਿਤ ਸ਼ਾਹ ਦਾ ਨਾਂ ਹੈ, ਇਹਦਾ ਬੜਾ ਡਰਟੀ ਟਰੈਕ ਰੈਕਰਡ ਹੈ। 2002 ਜਦੋਂ ਹਜ਼ਾਰਾਂ ਮੁਸਲਮਾਨਾਂ ਦੀ ਨਸਲਕੁਸ਼ੀ ਹੋਈ ਉਦੋਂ ਮੋਦੀ ਦੇ ਨਾਲ ਇਹ ਹੋਮ ਮਿਨਿਸਟਰ ਸੀ ਗੁਜਰਾਤ ਦਾ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਰਿਮੈਂਬਰ ਗੁਜਰਾਤ ਐਕਸ ਹੋਮ ਮਿਨਿਸਟਰ ਹਿਰਨ ਪਾਂਡੇ ਮਰਡਰ ਐਂਡ ਦਾ ਸੀਰੀਜ਼ ਆਫ ਫਰਦਰ ਮਰਡਰਸ ਆਫ ਸ਼ੋਰਾਬੁਦੀਨ, ਸ਼ੇਖ ਕੌਸੀ, ਤੁਲਸੀ ਪ੍ਰਜਾਪਤੀ right until alleged murder of judge ਲੋਇਆ। ਈਵਨ ਜਿਹੜਾ ਜੱਜ ਅਮਿਤ ਸ਼ਾਹ ਦਾ ਕੀ ਰੋਲ ਹੈ 2002 ਦੇ ਦੰਗਿਆਂ 'ਚ ਉਹਨੂੰ ਕਰ ਰਿਹਾ, ਉਹ ਜੱਜ ਲੋਇਆ ਨੂੰ ਵੀ ਮਰਵਾਤਾ ਸੀ ਨੇ। ਔਰ ਇਹ ਹਿਰਦੇ ਪਾਂਡੇ ਵੱਡਾ ਲੀਡਰ ਸੀ, ਉਹਨੂੰ ਵੀ ਇਹ ਪੂਰਾ ਇਹਦਾ ਟਰੈਕ ਰੈਕਰਡ ਹੈ, ਕ੍ਰਿਮੀਨਲ ਆਦਮੀ ਹੈ। ਔਰ ਇਸੇ ਤਰ੍ਹਾਂ ਮੋਦੀ ਤੇ ਅਮਿਤ ਸ਼ਾਹ ਇਹ ਜਿਹੜਾ BJP RSS ਦਾ ਕਰੰਟ ਐਕੋ ਸਿਸਟਮ ਹੈ ਉਹਨਾਂ ਨੇ ਜਿਹੜਾ ਕਿਸੇ ਨੂੰ ਵੀ ਸਪੇਅਰ ਨਹੀਂ ਕੀਤਾ ਹੋਇਆ। ਸੋ ਇਹ ਇਸ ਦੇ ਉੱਤੇ ਹੀ ਹੈ ਕਿ ਬਈ ਇਹ ਉਹਨਾਂ ਨੇ ਕੈਨੇਡੀਅਨ ਆਫੀਸ਼ੀਅਲਸ ਆਇਡੈਂਟੀਫਾਈਡ ਦਾ ਸੀਨੀਅਰ ਆਫੀਸ਼ੀਅਲ ਇਨ ਇੰਡੀਆਜ਼ ਅਮਿਤ ਸ਼ਾਹ ਐਜ਼ ਏ ਮੈਂਬਰ ਆਫ ਮੋਦੀਜ਼ ਇਨਰ ਸਰਕਲ ਹੂ ਸਰਵਸ ਐਜ਼ ਹੋਮ ਅਫੇਅਰਸ ਮਿਨਿਸਟਰ। ਔਰ ਇਹ ਸਾਰੇ ਦੇ ਨਾਲ ਇਹਨਾਂ ਦੀ ਜਿਹੜੀ ਹੈ ਉਹ ਪੂਰੀ ਐਕਸਪੋਜ਼ਰ ਹੁੰਦੀ ਹੈ। ਨਾਲ ਦੀ ਨਾਲ ਜਿਹੜੇ ਇੰਡੀਆ ਨੇ ਆਪਣਾ ਰਿਸਪੌਂਸ ਬਿਲਕੁਲ ਇਹ ਦਿੱਤਾ ਹੈ ਕਿ ਜੀ ਸਾਨੂੰ ਇਹ ਪਤਾ ਕੈਨੇਡਾ ਦੇ ਜਿਹੜੇ ਚਾਰਜ ਨੇ ਇਹ ਬਿਲਕੁਲ ਝੂਠੇ ਨੇ। ਜਸਟਿਨ ਟਰੂਡੋ ਜਿਹੜਾ ਹੈ ਉਹਦੀ ਹੌਸਟਿਲਿਟੀ ਹੈ ਇੰਡੀਆ ਦੇ ਨਾਲ, ਉਹ ਪਹਿਲਾਂ ਤੋਂ ਹੈ। ਉਹ ਇੰਡੀਆ ਦੀ ਜਦੋਂ ਉਹਨੇ ਵਿਜ਼ਿਟ 2018 'ਚ ਕੀਤੀ ਉਹਦੇ ਨਾਲ ਕ੍ਰਿਮੀਨਲ ਆਇਆ ਸੀ ਇੱਕ ਜਿਹੜਾ ਪਕੜਿਆ ਗਿਆ ਸੀ। ਔਰ ਇਹ ਜਿਹੜੀ ਹੈ ਦਿਸ ਲੇਟੈਸਟ ਡਿਵੈਲਪਮੈਂਟ ਟਾਰਗੇਟਿੰਗ ਇੰਡੀਅਨ ਡਿਪਲੋਮੈਟਸ ਇਜ਼ ਨਾਓ ਦ ਨੈਕਸਟ ਸਟੈਪ in that direction. It's no coincidence that it takes place as Prime Minister Trudeau is to depose before a commission on foreign interference. It also serves the anti-India separatist agenda that Trudeau government has constantly pandered to the narrow political gains. ਕਿ ਜੀ ਸਿੱਖਾਂ ਦੀਆਂ ਵੋਟਾਂ ਲੈਣ ਲਈ ਜਸਟਿਨ ਟਰੂਡੋ ਇਸ ਏਜੰਡੇ ਨੂੰ ਅੱਗੇ ਤੋਰ ਰਿਹਾ ਔਰ ਉਸ ਦੀ ਇਹ ਕੰਟੀਨਿਊਟੀ ਹੈ। ਸੋ ਅਸੀਂ ਸਮਝਦੇ ਹਾਂ ਵੀ ਇਸ ਦੇ ਉੱਤੇ ਜਿਹੜਾ ਇਕੱਲਾ ਇਹੀ ਨਹੀਂ ਹੈ ਕਿ ਵੀ ਇਹਨਾਂ ਨੇ ਡਿਨਾਈ ਕੀਤਾ। ਹੁਣ ਆ 6-7 ਜਿਹੜੀਆਂ ਫਲਾਈਟਸ ਨੇ ਏਅਰ ਇੰਡੀਆ ਦੀਆਂ ਉਹ ਗਰਾਊਂਡ ਕੀਤੀਆਂ ਗਈਆਂ ਜੀ। ਬੌਂਬ ਥ੍ਰੈਟ ਆ ਗਿਆ, ਦੂਜਾ ਆ ਗਿਆ, ਈਵਨ ਇੱਕ ਸ਼ਿਕਾਗੋ ਤੋਂ ਫਲਾਈਟ ਸੀ ਉਹਨੂੰ ਜਿਹੜਾ ਕੀਤਾ। ਔਰ ਇਹਦੇ 'ਤੇ ਏਅਰ ਇੰਡੀਆ ਨੇ ਸਟੇਟ, ਕਿਉਂਕਿ ਮੈਨੂੰ ਇਹ ਲੱਗਦਾ ਵੀ ਇਹ ਹੁਣ ਐਸਾ ਜਿਹਨੂੰ ਕਹਿੰਦਾ ਕਾਟ ਬਾਈ ਦਾ ਨੈਕ, ਧੌਣ ਤੋਂ ਫੜ ਲਿਆ ਕੈਨੇਡਾ ਨੇ। ਬਿਲਕੁਲ ਹੁਣ ਇਹ ਕੁਛ ਨਾ ਕੁਛ ਵਾਇਲੈਂਟ ਕਰਨਾ ਚਾਹੁੰਦੇ ਨੇ। ਔਰ ਇਸ ਦੇ ਉੱਤੇ ਈਵਨ ਏਅਰ ਇੰਡੀਆ ਨੇ ਖੁਦ ਸਟੇਟਮੈਂਟ ਜਿਹੜੀ ਇਹ ਦੱਸਦੀ ਹੈ, ਉਹਨੇ ਕਿਹਾ ਜੀ ਕਿ ਫਲਾਈਟ ਏਅਰ ਇੰਡੀਆ 127 ਆਪਰੇਟਿੰਗ ਫਰੋਮ ਦਿੱਲੀ ਟੂ ਸ਼ਿਕਾਗੋ ਔਨ October 15 ਉਦੋਂ ਜਸਟਿਨ ਟਰੂਡੋ ਬਰੀਫ ਕਰ ਰਿਹਾ ਸੀ ਵੀ ਇਹ ਇੰਡੀਅਨ ਸਟੇਟ ਗੈਂਗਸਟਰਸ ਨੂੰ ਪਾਲਦੀ ਹੈ, ਉਹਦੇ ਰਾਹੀਂ ਕੈਨੇਡਾ ਅਮਰੀਕਾ 'ਚ ਵਾਇਲੈਂਸ ਕਰ ਰਹੀ ਹੈ। ਲਾਰੈਂਸ ਬਿਸ਼ਨੋਈ ਗੈਂਗ ਦਾ ਇਹਨਾਂ ਦੀ ਖੜੀ ਕੀਤੀ ਹੋਈ ਹੈ। ਤੇ ਇਹਨਾਂ ਨੇ ਕਿਹਾ ਜੀ ਕਿ ਵੀ ਇਹ October 15 ਨੂੰ ਜਿਹੜੀ ਫਲਾਈਟ ਏਅਰ ਇੰਡੀਆ ਦੀ 127 ਦਿੱਲੀ ਤੋਂ ਸ਼ਿਕਾਗੋ ਉੜੀ was subject to security threat posted online and as a precautionary measure has landed at Ilakat Airport in Canada, Iqaluit, ਕਿ ਜੀ ਉੱਥੇ ਉਹਨੂੰ ਲੈਂਡ ਕੀਤਾ ਔਰ ਉਹਨਾਂ ਨੂੰ ਦੁਬਾਰਾ ਪੈਸੇਂਜਰਸ ਨੂੰ ਰੀਸਕੈਨ ਕਰਕੇ ਵਾਪਸ ਚਾੜਿਆ ਕਿ ਆਪਣੀਆਂ 에ਅਰਪੋਰਟ ਦੀਆਂ ਅਸੀਂ ਏਜੰਸੀਜ਼ ਨੂੰ ਜਿਹੜਾ ਅਲਰਟ। ਇਸ ਕਿਸਮ ਦੀਆਂ 5-6 ਫਲਾਈਟਸ ਇਹਨਾਂ ਨੇ ਜਿਹੜੀਆਂ ਨੇ ਉਹ ਕੱਲ੍ਹ ਗਰਾਊਂਡ ਕੀਤੀਆਂ ਜਾਂ ਕੈਂਸਲ ਕੀਤੀਆਂ। ਸੋ ਸਾਡਾ ਫੀਅਰ ਇਹ ਹੈ ਵੀ ਇਹ ਕੁਛ ਨਾ ਕੁਛ ਹੋਰ ਕਰਨ ਦੇ ਇਰਾਦੇ ਥੱਲੇ ਨੇ। ਹੁਣ ਇਸ ਸਾਰੇ 'ਚੋਂ ਜੋ ਵੀ ਸਾਹਮਣੇ ਆਇਆ ਜਸਟਿਨ ਟਰੂਡੋ ਦੀ ਪ੍ਰੈਸ ਕਾਨਫਰੰਸ RCMP ਦੀ ਜਾਂ ਜਿਹੜਾ ਮੀਡੀਆ ਅਸੀਂ ਕਿਹਾ ਜਿਹੜੇ ਟੇਕ ਅਵੇ 5 ਪੁਆਇੰਟ ਸਾਡੇ ਇੱਕ ਨੌਜਵਾਨ ਵੀਰ ਨੇ ਕਿਹਾ ਵੀ ਸਾਨੂੰ ਦੇਖਣ ਵਾਲੇ ਨੇ ਕਿ ਡਾਇਰੈਕਟ ਲਿੰਕਸ ਬਿਟਵੀਨ ਇੰਡੀਅਨ ਏਜੰਟਸ ਐਂਡ ਵਾਇਲੈਂਟ ਕ੍ਰਾਈਮਸ ਇਨਕਲੂਡਿੰਗ ਟਾਰਗੇਟਡ ਹੋਮਿਸਾਈਡ ਆਫ ਸਿੱਖ ਲੀਡਰਸ। ਕਿ ਹੁਣ ਕੋਈ ਭੁਲੇਖਾ ਨਹੀਂ ਰਿਹਾ ਵੀ ਜਿਹੜੇ ਇਹ ਸੀ ਜੀ ਗੈਂਗਸਟਰ ਜੀ ਸਾਡੇ ਮੁੰਡੇ ਗੈਂਗਸਟਰ ਬਣ ਗਏ ਜੀ, ਉਹਨੂੰ ਹਰਦੀਪ ਨਿੱਜਰ ਨੂੰ ਮਾਰਨ ਵਾਲੇ 5 ਚੋਂ ਵੀ ਸਾਰੇ ਆਪਣੇ ਹੀ ਨੇ ਜੀ ਮੁੰਡੇ। ਹੁਣ ਇਹ ਸਾਹਮਣੇ ਆਇਆ ਕਿ ਭਾਈ ਕਿਵੇਂ ਅਮਿਤ ਸ਼ਾਹ ਔਰ ਅਜੀਤ ਡੋਵਲ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਇਹਨਾਂ ਸਾਰੇ ਹੀ ਕਰਿੰਦਿਆਂ ਦੇ ਰਾਹੀਂ ਇਸ ਵਾਇਲੈਂਸ ਔਰ ਈਵਨ ਫਰੋਤੀਆਂ ਦਾ ਜ਼ਿਕਰ ਵੀ ਵੱਡੇ ਪੈਮਾਨੇ 'ਤੇ ਆਇਆ। ਇਹ ਪਹਿਲਾ ਜਿਹੜਾ ਹੈ ਮੇਨ ਨੁਕਤਾ ਹੈ। ਦਾ ਯੂਜ਼ ਆਫ ਆਰਗੇਨਾਈਜ਼ਡ ਕ੍ਰਾਈਮ ਗਰੁੱਪਸ ਟੂ ਕ੍ਰੀਏਟ ਏ ਕਲਾਈਮੇਟ ਆਫ ਫੀਅਰ and intimidate Sikh communities in both Canada and the United States। ਕਿ ਵੀ ਇਹ ਜਿਹੜੀਆਂ ਆਰਗੇਨਾਈਜ਼ਡ ਕ੍ਰਾਈਮ ਗੈਂਗਸ ਨੇ ਇਹਨਾਂ ਰਾਹੀਂ ਅਮਰੀਕਾ ਕੈਨੇਡਾ ਦੇ ਸਿੱਖਾਂ ਦੇ ਅੰਦਰ ਖੌਫ ਪੈਦਾ ਕਰਨਾ ਤਾਂ ਕਿ ਖਾਲਿਸਤਾਨ ਦੀ ਮੰਗ ਤਾਂ ਦੂਰ, ਉਹਨਾਂ ਨੂੰ ਆਪਣੀ ਜਾਨ ਦੀ ਜਿਹੜੇ ਨੇ ਉਹ ਸੇਫਟੀ ਦੇ ਲਾਲੇ ਪਏ ਹੋਣ, ਜਿਹੜਾ ਉਹਨਾਂ ਨੇ ਮਾਹੌਲ ਸਿਰਜਿਆ। ਨੰਬਰ 3
diplomatic immunity abuse, where Indian consular officials have been involved in clandestine operations to gather intelligence and coordinate these repressive activities. कि डिप्लोमैट और सब बंद करो इन्हों के हाई कमीशन कौंसलेट और एम्बेसियां कि एक पासे वो इलीगल तरीक़ों राही दूसरे ही सिखां नूं इस्तेमाल करके कोइड्स करके बिजनेसिस नूं डाटा कलैक्ट करते हैं, फिर वो डाटा गैंगां नूं पास ऑन करते हैं और ये मुल्कां दी सॉवरनिटी दी भी वायलेशन और जिहड़ी है रिप्रैसिव एक्टिविटीज़। चौथा नुकता, बाई प्रमोटिंग एंड सपोर्टिंग क्राइम ग्रुप्स इंडिया क्रिएट्स द इल्यूजन that Canada harbors criminals and terrorists and shift blame from itself to Canada. कि भी ਕਾਰ ਹੋ ਰਹੇ ਨੇ ਨਾਲ ਦੀ ਨਾਲ ਕਹਿ ਰਹੇ ਨੇ ਜੀ ਕੈਨੇਡਾ ਤਾਂ ਡੈਨ ਆਫ ਟੈਰਰਿਸਟ ਬਣ ਗਿਆ, ਇਟ ਇਜ਼ ਸੇਫ ਹੇਵਨ ਆਫ ਭੇਜੇ ਉਹਨਾਂ ਦੇ ਹੋਏ ਐਕਟੀਵਿਟੀ ਉਹਨਾਂ ਦੀ ਮੋਨੀਟਰ ਕੌਂਸੂਲੇਟ ਕਰ ਰਹੇ ਨੇ, ਫੰਡ ਉਹਨਾਂ ਨੂੰ ਕਰ ਰਹੇ ਨੇ, ਲੁੱਟ ਸਿੱਖਾਂ ਨੂੰ ਰਹੇ ਨੇ ਔਰ ਮਾਰ ਵੀ ਸਿੱਖਾਂ ਨੂੰ ਰਹੇ ਨੇ। ਫਾਈਨਲ ਉਹਨਾਂ ਨੇ ਕਿਹਾ ਇੰਟਰਫੇਰੈਂਸ ਇਨ ਡੈਮੋਕ੍ਰੈਟਿਕ ਪ੍ਰੋਸੈਸਿਸ where Indian operatives work to undermine political movement by coercing and harassing Canadian citizens working with Canadian organizations on Canadian soil. कि मुल्क दी हुण इन्वेस्टिगेटिव एजेंसी दे सामने भी अगेन जस्टिन ट्रूडो जाएगा जिहड़ा फॉरेन इंटरफेरेंस की गल कर रहे, पर इस तो वड्डे होर की सबूत हो सकते हैं। और इस सारे दे चलदे असीं ये समझदे हां कि ये मीडिया ने कहा भी 1974 दे विच पहली बार कैनेडा और इंडिया के रिलेशनशिप बिटर हुए सी, क्योंकि जिहड़ा पीसफुल एनर्जी की प्रोडक्शन लई रिएक्टर कैनेडा ने दिते सी उस तो प्लूटोनीयम चोरी करके जिहड़ा इंदिरा गांधी ने 1974 पोखरां पहला एटॉमिक बंब धमाका किया सी। पर उदों भी ये सिचुएशन कैनेडा ने बहुत सारी जिहड़ी हैल्प जां दूजी बंद कर दी सी, बिजनेस भी टर्मिनेट करती सी, पर यह नहीं सी होया कि हाई कमिश्नर लैवल तो लैके जिहड़े प्रोमिनेंट 6 डिप्लोमैट ने उन्होंने दहशतगर्दी, गुंडागर्दी, गैंगस्टर्स दे नाल अलायंस इस दे थल्ले जिहड़ा वो मुल्क च परसोना नॉन ग्रेटा बना के कढ़िया होए। सो असीं जिहड़ा ये समझते हैं भी ये कल्ला इसलिए नहीं होया कि जस्टिन ट्रूडो ने स्टैप लिया, क्योंकि ये गल रिपीटडली जस्टिन ट्रूडो ने अपनी प्रैस कॉन्फ्रेंस कही कि ब्रिटेन के प्राइम मिनिस्टर नाल भी गल हुई, अमेरिका दे नाल पर्टिकुलरली हुई और ईवन न्यूजीलैंड तो भी गल सामने, आस्ट्रेलिया, 5 आइज कंट्रीज। सो ये जदों असीं इन्हां हालातां नूं देख रहे हैं, ये ठीक है भी इहदे चों सानूं ये भी नज़र आंदा है कि बई हुण धौण तो फड़ लिया अमरीका ने, कैनेडा तो चलो छोटा भरा है अमरीका का, लेकिन ये भी असीं सानूं इस दे उत्ते काम करना होएगा कि हुण ये इशू जिहड़ा ऑलरेडी रडार ते नहीं काफ़ी डीपर लैवल ते चला गया, ਉਹਦੇ 'ਚ ਅਸੀਂ ਇਹਨਾਂ ਦੇ ਸਾਰੇ ਹੀ ਇਹ ਕਹੀਏ ਅਮਰੀਕਾ 'ਚ ਵੀ ਕਿ ਭਾਈ ਇਹਨਾਂ ਦੇ ਹਾਈ ਕਮਿਸ਼ਨ ਕੌਂਸੂਲੇਟਸ ਇਹ ਸਾਰੇ ਬੰਦ ਕਰੋ, ਇਹਨਾਂ ਦੇ ਇਹ ਟੈਰਰ ਦੇ ਅੱਡੇ ਨੇ, ਇਹ ਗੈਂਗਸਟਰਸ ਦੀ ਜਿਹੜੀ ਹੈ ਉਹ ਪੁਸ਼ਤਪਨਾਹੀ ਕਰਦੇ ਨੇ। ਔਰ ਇਸ ਦੇ ਨਾਲ ਨਾਲ ਕਿਉਂਕਿ ਹੁਣ ਇਹ ਸਾਬਤ ਹੋ ਗਿਆ, ਸਬੂਤ ਸਾਹਮਣੇ ਨੇ ਕਿ ਅਸੀਂ ਵਿਕਟਮ ਹੈ ਇੰਡੀਆ ਦੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ, ਔਰ ਉਹਨਾਂ ਦੇ ਨਾਲ ਕੋਈ ਸਾਡਾ ਜਿਹੜਾ ਹੈ ਉਹ ਰਹਿਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ। ਇਸ ਲਈ ਇੰਡੀਪੈਂਡੈਂਟ ਸੋਵਰਨ ਖਾਲਿਸਤਾਨ ਦੀ ਲਿਬਰੇਸ਼ਨ ਉਸ ਦੀ ਕਾਇਮੀ ਦੇ ਲਈ ਵੀ ਸਾਨੂੰ ਆਪਣੀ ਲੌਬੀ ਇੰਟੈਂਸ ਕਰਨ ਦੀ ਲੋੜ ਹੈ। ਇਹ ਮੈਂ ਸਮਝਦਾ ਵੀ ਇੱਕ ਪੋਜ਼ਿਟਿਵ ਥੈਂਕਸ ਗਿਵਿੰਗ ਡੇ ਦੇ ਉੱਤੇ, ਧੰਨਵਾਦ ਦਿਵਸ ਦੇ ਉੱਤੇ ਇਸ ਨੂੰ ਇੱਕ ਗਿਫਟ ਵੀ ਕਿਹਾ ਜਾ ਸਕਦਾ, ਕਿਉਂਕਿ ਰੌਕ ਸਟੇਟ ਇੰਡੀਆ ਜਿਹੜੀ ਹੈ ਉਹਨੂੰ ਧੌਣੋਂ ਫੜਿਆ ਔਰ ਦੂਸਰੇ ਪਾਸੇ ਦੱਸਿਆ ਕਿ ਜਮਹੂਰੀਅਤ ਦੇ ਨਾਂ ਥੱਲੇ ਇਹ ਬਦਮਾਸ਼ਾਂ ਦਾ ਟੋਲਾ, ਉੱਥੇ ਤਾਂ ਬਦਮਾਸ਼ੀ ਕਰਦੇ ਹੀ ਸੀ, ਪਰ ਉਹਨਾਂ ਨੇ ਕੈਨੇਡਾ, ਅਮਰੀਕਾ, UK, ਆਸਟ੍ਰੇਲੀਆ, ਈਵਨ ਨਿਊਜ਼ੀਲੈਂਡ ਉੱਥੇ ਵੀ ਆਪਣੇ ਇਹ ਸਾਰੇ ਗੁੰਡੇ ਜਿਹੜੇ ਨੇ ਉਹ ਪਹੁੰਚਾ ਦਿੱਤੇ ਨੇ, ਔਰ ਉੱਥੇ ਵੀ ਕ੍ਰਿਮੀਨਲ ਐਕਟੀਵਿਟੀ ਨੂੰ ਇਹਨਾਂ ਦੇ ਡਿਪਲੋਮੈਟ ਹੀ ਜਿਹੜੇ ਨੇ ਉਹ ਸੁਪਰਵਾਈਜ਼ ਕਰ ਰਹੇ ਨੇ। ਬਿਲਕੁਲ ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੈਨ ਬ੍ਰੇਕ ਵਿਊਅਰਸ, ਦੋਸਤਾਂ ਨਾਲ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਆਫਟਰ ਦਿਸ ਸ਼ਾਰਟ ਬ੍ਰੇਕ।